ਭਾਈ ਕੁਲਜਿੰਦਰ ਸਿੰਘ ਸਿੱਧੂ ਤੇ ਦਿਨੇਸ਼ ਸੂਦ ਪਹੁੰਚੇ ਹਨ। ਭਾਈ ਕੁਲਜਿੰਦਰ ਸਿੰਘ ਸਿੱਧੂ ਹੁਣੀ ਸਾਡਾ ਹੱਕ ਫਲ ਬਣਾ ਕੇ ਜਦੋਂ ਪੰਜਾਬ ਦੇ ਵਿੱਚ ਬੇਅੰਤ ਸਿੰਘ ਦਾ ਰਾਜ ਸੀ ਉਦੋਂ ਸਿੱਖਾਂ ਨੂੰ ਕਿਹੜੇ ਦੁੱਖ ਮੁਸੀਬਤਾਂ ਜਾਂ ਕਿਹੋ ਜਿਹੇ ਹਾਲਾਤਾਂ ਵਿੱਚ ਸੀ ਗੁਜ਼ਰਨਾ ਪਿਆ, ਉਹ ਵਧੀਆ ਢੰਗ ਦੇ ਨਾਲ ਫਲਮਾ ਕੇ ਦੁਨੀਆ ਦੇ ਅੱਗੇ ਨਕਸ਼ਾ ਉਸ ਸਮੇਂ ਦਾ ਪੇਸ਼ ਕੀਤਾ ਗਿਆ। ਇਸੇ ਤਰ੍ਹਾਂ ਹੀ ਹੁਣ ਉਹ ਯੋਧਾ ਫਿਲਮ ਲੈ ਕੇ ਆ ਰਹੇ ਹਨ, ਉਹ ਵੀ ਇੱਕ ਸਿੱਖ ਕਿਰਦਾਰ ਉੱਪਰ ਹੈ, ਕਿਉਂਕਿ ਬੇਸ਼ੱਕ ਦੀ ਆਪਾਂ ਜਿਹੜੇ ਵਾਲੇ ਗੁਰਦੁਆਰੇ ਆਉਣ ਵਾਲੇ ਭਜਨ ਮੰਦਗੀ ਵਾਲੇ ਆਪਣੇ ਪਰਿਵਾਰ ਨੂੰ ਫਿਲਮਾਂ ਘੱਟ ਦੇਖਦੇ ਹਨ, ਫਿਰ ਵੀ ਇਹ ਟਰੈਂਡ ਰਿਹਾ ਭਾਰਤੀ ਸਿਨੇਮਾ ਦੇ ਵਿੱਚ ਕੋਈ ਕੇਸਾਧਾਰੀ ਜਾਂ ਕੋਈ ਕਿਸੇ ਸਿੱਖ ਉੱਪਰ ਬੇਸ ਫਿਲਮ ਬਹੁਤ ਘੱਟ ਹੁੰਦੀ ਸੀ, ਉਹਦੀ ਚੱਲਦੀ ਨਹੀਂ ਸੀ। ਸੋ ਪਿਛਲੇ ਜਦੋਂ ਇਹਨਾਂ ਨੇ ਉਹ ਫਿਲਮ ਬਣਾਈ ਉਦੋਂ ਬਾਅਦ ਕਈ ਫਿਲਮਾਂ ਆ ਗਈਆਂ ਜਿਹੜੀਆਂ 84 ਦੇ ਨਾਲ ਸੰਬੰਧਿਤ ਸੀ, ਸਿੱਖ ਸੰਘਰਸ਼ ਦੇ ਨਾਲ ਸੰਬੰਧਿਤ ਸੀ, ਸਿੱਖ ਮੁਸ਼ਕਲਾਂ ਦੇ ਨਾਲ ਸੰਬੰਧਿਤ ਸੀ, ਜਾਂ ਕਿਹੜੇ ਦੌਰ ਦੇ ਵਿੱਚ ਦੀ ਪੰਜਾਬ ਨੂੰ ਗੁਜ਼ਰਨਾ ਪਿਆ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਕੁਲਜਿੰਦਰ ਸਿੰਘ ਸਿੱਧੂ ਜੀ ਕੁਝ ਮਿੰਟਾਂ ਵਾਸਤੇ ਸੰਗਤਾਂ ਦੇ ਰੂਬਰੂ ਹੋਣ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਨਿਵਾਣੀ ਜੀ ਟੀਮ ਨੇ ਇੱਕ ਕੋਸ਼ਿਸ਼ ਕੀਤੀ ਸੀ 2013 ਦੇ ਵਿੱਚ ਅਪ੍ਰੈਲ ਦੇ ਵਿੱਚ ਇੱਕ ਫਿਲਮ ਅਸੀਂ ਲੈ ਕੇ ਆਏ ਸੀਗੇ ਸਮੂਹ ਵਰਲਡ ਵਿੱਚ ਬੈਠੀ ਹੋਈ ਆਪਣੀ ਸਿੱਖ ਕਮਿਊਨਿਟੀ ਦੇ ਲਈ ਖਾਸ ਤੌਰ 'ਤੇ ਬਣਾਈ ਸੀ ਕਿ ਆਪਣੀ ਕਮਿਊਨਿਟੀ ਦਾ ਜਿਹੜਾ ਦਰਦ ਹੈ ਜੋ ਆਪਾਂ ਸਾਰਿਆਂ ਨੇ ਆਪਣੇ ਪਿੰਡੇ 'ਤੇ ਹੰਡਾਇਆ, ਚਾਹੇ ਆਪਾਂ ਇੱਥੇ ਵੀ ਬੈਠੇ ਹੋਈਏ ਫਿਰ ਵੀ ਕਿਸੇ ਨਾ ਕਿਸੇ ਰੂਪ ਵਿੱਚ ਆਪਣੀਆਂ ਜੜ੍ਹਾਂ ਉੱਥੇ ਜੁੜੀਆਂ ਨੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਅਤੇ ਆਪਣੇ ਸਕੇ ਸੰਬੰਧੀਆਂ ਨੇ। ਆਪਾਂ ਬਹੁਤ ਕਲੋਜ਼ਲੀ ਉਹ ਸਮਾਂ ਦੇਖਿਆ ਸੀ, ਪਰ ਉਹ ਪੱਖ ਨੂੰ ਕਦੇ ਵੀ ਕਿਸੇ ਨੇ ਉਹ ਇੰਨੇ ਵੱਡੇ ਸਕੇਲ ਦੇ ਉੱਤੇ ਦੁਨੀਆ ਦੇ ਸਾਹਮਣੇ ਨਹੀਂ ਲਿਆਂਦਾ ਸੀ। ਭਾਰਤੀ ਪ੍ਰੋਪੇਗੰਡਾ ਜਿਹੜਾ ਪੇਸ਼ ਕਰ ਰਿਹਾ ਸੀ ਤਸਵੀਰ ਉਸ ਸਮੇਂ ਦੀ, ਉਹੀ ਸਾਰੀ ਦੁਨੀਆ ਨੇ ਦੇਖੀ ਸੀ। ਉਹਨਾਂ ਦੀ ਤਸਵੀਰ ਸੀ ਕਿ ਪਾਕਿਸਤਾਨ ਦੇ ਭੜਕਾਏ ਹੋਏ ਨੌਜਵਾਨ ਨੇ, ਬੇਰੁਜ਼ਗਾਰ ਨੌਜਵਾਨ ਨੇ, ਅਤੇ ਅੱਤਵਾਦ ਹੈ ਜਿਹੜੀ ਸਮੱਸਿਆ ਖਤਮ ਕਰ ਦਿੱਤੀ ਗਈ ਹੈ, ਕੋਈ ਗੱਲ ਹੀ ਨਹੀਂ ਸੀ, ਖਾਮ ਖਾਈ ਭੜਕ ਗਏ ਨੌਜਵਾਨ। ਸੋ ਕਈ ਤਰ੍ਹਾਂ ਦੀਆਂ ਉਹਨਾਂ ਨੇ ਇੱਕ ਧਾਰਨਾਵਾਂ ਬਣਾਈਆਂ ਹੋਈਆਂ ਸੀ, ਅਤੇ ਯੂਥ ਨੂੰ ਜਾਂ ਆਪਣੇ ਜਿਹੜੇ ਲੋਕ ਜਿੱਥੇ ਵੀ ਕਿਤੇ ਬੈਠੇ ਨੇ ਜਾਂ ਸਮੂਹ ਦੁਨੀਆ ਨੂੰ ਵੀ ਇਹੀ ਲੱਗਦਾ ਸੀ ਕਿ ਸ਼ਾਇਦ ਐਵੇਂ ਹੀ ਸਿੱਖ ਕਮਲੇ ਆ, ਕ੍ਰਿਮੀਨਲ ਪੇਸ਼ਾ, ਜਰਾਇਮ ਪੇਸ਼ਾ, ਇਹ ਕੌਮ ਐਵੇਂ ਖਾਮ ਖਾ ਭੜਕ ਕੇ ਇਹਨਾਂ ਨੇ ਇੰਨਾ ਖੂਨ ਖਰਾਬਾ ਕੀਤਾ। ਪਰ ਅਸਲ ਦਰਦ ਕੀ ਸੀ ਸਿੱਖ ਕੌਮ ਦਾ? ਕਿਉਂ ਸਾਡੇ ਨੌਜਵਾਨ ਹਥਿਆਰਬੰਦ ਰਸਤੇ 'ਤੇ ਤੁਰੇ ਸੀ? ਕਿਉਂ ਅਸੀਂ ਇੰਨਾ ਖੂਨ ਡੋਲਿਆ ਉੱਥੇ ਆਪਣੀ ਜਵਾਨੀ ਦਾ? ਉਹ ਰੀਜ਼ਨ ਕਦੀ ਕਿਸੇ ਨੇ ਸਾਹਮਣੇ ਨਹੀਂ ਸੀ ਲਿਆਉਂਦੇ, ਅਤੇ ਸਾਨੂੰ ਗੁਰੂ ਮਹਾਰਾਜ ਨੇ ਸਮੱਤ ਬਖਸ਼ੀ, ਥੋੜ੍ਹੀ ਜਿਹੀ ਸੋਝੀ ਦੇ ਮੁਤਾਬਕ ਅਸੀਂ ਇੱਕ ਫਿਲਮ ਬਣਾਈ। ਅਤੇ ਫਿਲਮ ਵੀ ਜਦੋਂ ਅਸੀਂ ਬਣਾਈ ਤਾਂ ਬਹੁਤ ਔਕੜਾਂ ਆਈਆਂ, ਰੁਕਾਵਟਾਂ ਪਈਆਂ, ਬਹੁਤ ਸਾਰੇ ਤੁਹਾਡੇ 'ਚੋਂ ਜਾਣਦੇ ਨੇ ਕਿ ਹਰ ਤਰੀਕਾ ਵਰਤਿਆ ਸਰਕਾਰ ਨੇ ਫਿਲਮ ਨੂੰ ਰੋਕਣ ਲਈ, ਕਈ ਵਾਰ ਉਹਦੇ 'ਤੇ ਬੈਨ ਲੱਗਾ, ਪਰ ਅਸੀਂ ਕਾਨੂੰਨੀ ਤੌਰ 'ਤੇ ਲੜਾਈ ਲੜਦੇ ਰਹੇ। ਔਰ ਖਾਸ ਤੌਰ 'ਤੇ ਵਿਦੇਸ਼ ਵਿੱਚ ਬੈਠੀ ਜਿਹੜੀ ਸੰਗਤ ਸੀ ਉਹ ਸਾਡੇ ਨਾਲ, ਮਤਲਬ ਇੰਨੀ ਵੱਡੀ ਮੋਰਲ ਸਪੋਰਟ ਸਾਨੂੰ ਮਿਲੀ ਕਿ ਅਨਬਿਲੀਵੇਬਲ ਸੀ। ਅਸੀਂ ਸੋਚਿਆ ਨਹੀਂ ਸੀ ਕਿ ਇਹ ਕਮਿਊਨਿਟੀ ਕਿਸੇ ਮੁੱਦੇ ਦੇ ਉੱਤੇ ਇਕੱਠੀ ਹੋ ਸਕਦੀ ਹੈ। ਸਾਨੂੰ ਲੱਗਦਾ ਸੀ ਕਿ ਜਿਹੜੇ ਸਾਡੇ ਦੁਖੀ ਸੀ ਜਾਂ ਜਿਹੜੇ ਸਾਡੇ ਹਿੱਟਰ ਸੀ ਉਹ ਕਹਿੰਦੇ ਸੀ ਵੀ ਇਹ ਤੁਹਾਡੇ ਚਾਰ ਕੁ ਬੰਦਿਆਂ ਤੋਂ ਇਲਾਵਾ ਇਹ ਫਿਲਮ ਨਾ ਤਾਂ ਕਿਸੇ ਨੇ ਦੇਖਣੀ ਆ, ਅਤੇ ਨਾ ਹੀ ਤੁਹਾਡੇ ਇਸ ਮੁੱਦੇ 'ਤੇ ਕੋਈ ਗੱਲ ਕਰਨ ਨੂੰ ਤਿਆਰ ਹੈ। ਕਿਉਂਕਿ 30 ਸਾਲ ਦਾ ਸਮਾਂ ਹੋ ਗਿਆ ਹੈ ਅਤੇ ਉਹ ਸਮਾਂ ਨਿਕਲ ਗਿਆ, ਹਰ ਕੋਈ ਇਹੀ ਕਹਿ ਰਿਹਾ ਸੀ ਕਿ ਉਹ ਸਮੇਂ ਨੂੰ ਭੁੱਲ ਜਾਓ ਅਤੇ ਬਸ ਅੱਗੇ ਵਧੋ। ਪਰ ਜਿੰਨੀ ਦੇਰ ਆਪਾਂ ਆਪਣੇ ਇਤਿਹਾਸ ਦੀ ਪੜਚੋਲ ਨਹੀਂ ਕਰਦੇ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਨੂੰ ਵਾਚਦੀਆਂ ਨਹੀਂ, ਪੜਚੋਲ ਨਹੀਂ ਕਰਦੀਆਂ ਕਿੱਥੇ ਸਾਡੀਆਂ ਗਲਤੀਆਂ ਨੇ, ਕਿੱਥੇ ਸਾਨੂੰ ਦੁਸ਼ਮਣਾਂ ਨੇ ਕਿੱਦਾਂ ਘੇਰ ਘੇਰ ਕੇ ਕਿੱਥੇ ਸਾਡਾ ਨੁਕਸਾਨ ਕੀਤਾ, ਜੇ ਆਪਾਂ ਉਹਦੀ ਪੜਚੋਲ ਨਹੀਂ ਕਰਾਂਗੇ ਤਾਂ ਆਪਾਂ ਫਿਰ ਮਾਰ ਖਾਵਾਂਗੇ। ਸੋ ਅਸੀਂ ਉਹ ਫਿਲਮ ਬਣਾਈ, ਤੁਸੀਂ ਸਾਨੂੰ ਸਪੋਰਟ ਕੀਤੀ, ਬਹੁਤ ਰਿਣੀ ਹਾਂ, ਇਹੀ ਧੰਨਵਾਦ ਕਰਨ ਲਈ ਇਸ ਵਾਰੀ ਫਿਰ ਅਸੀਂ UK ਵਿੱਚ ਆਏ ਹਾਂ। ਅਤੇ ਜਿੰਨੀ ਵੱਡੀ ਸਪੋਰਟ ਦੇ ਨਾਲ ਉਹ ਫਿਲਮ ਤੁਹਾਡੀ, ਇੰਨੀ ਵੱਡੀ ਸੁਪਰ ਡੁਪਰ ਹਿੱਟ ਫਿਲਮ ਤੁਸੀਂ ਕੀਤੀ, ਅਤੇ ਜਿਵੇਂ ਭਾਈ ਯੋਗਾ ਸਿੰਘ ਹੁਣੀ ਦੱਸ ਰਹੇ ਸੀ ਕਿ ਉਸ ਤੋਂ ਬਾਅਦ ਟ੍ਰੈਂਡ ਹੀ ਚੱਲ ਪਿਆ ਕਿ ਉਸ ਦੌਰ ਨੂੰ ਹਰ ਬੰਦਾ, ਹਰ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਆਪਣੇ ਤਰੀਕੇ ਨਾਲ ਉਸ ਦੌਰ ਦੀ ਫਿਰ ਗੱਲ ਕਰ ਰਿਹਾ, ਜਿਹੜੇ ਦੌਰ ਨੂੰ ਬਿਲਕੁਲ ਆਲਮੋਸਟ ਭੁਲਾ ਹੀ ਦਿੱਤਾ ਗਿਆ ਸੀ। ਇੱਕ ਵਾਰ ਫਿਰ ਕੌਮ ਨੇ, ਪੂਰੀ ਦੁਨੀਆ ਨੇ ਯੂਟਰਨ ਲਈ ਹੈ ਅਤੇ ਉਸ ਸਮੇਂ ਦੀ ਗੱਲ ਚੱਲ ਪਈ ਹੈ, ਦੁਬਾਰਾ ਤੋਂ ਚਰਚਾ ਚੱਲ ਪਈ ਹੈ। ਸਾਨੂੰ ਲੱਗਦਾ ਹੈ ਕਿ ਗੁਰੂ ਦੀ ਬਖਸ਼ੀ ਸੋਝੀ ਦੇ ਮੁਤਾਬਕ ਜੋ ਅਸੀਂ ਕੀਤਾ ਸੀ ਉਹ ਸਾਡੀ ਬਹੁਤ ਵੱਡੀ ਇੱਕ ਪ੍ਰਾਪਤੀ ਹੈ, ਆਪ ਸਭ ਦੀ ਪ੍ਰਾਪਤੀ ਹੈ। ਸੋ ਉਹ ਜੋ ਤੁਸੀਂ ਕਾਮਯਾਬੀ ਦਿੱਤੀ ਸੀ ਉਸ ਤੋਂ ਬਾਅਦ ਅਸੀਂ ਰਿਣੀ ਸੀ
ਕਿ ਕੌਮ ਦੇ ਲਈ ਹੁਣ ਅਗਲਾ ਕਿਹੜਾ ਕਦਮ ਚੁੱਕਿਆ ਜਾਵੇ। ਅਸੀਂ ਸਿਨੇਮਾ ਨਾਲ ਜੁੜੇ ਹੋਏ ਲੋਕ ਹਾਂ, ਬਹੁਤੀ ਸਮਝ ਨਹੀਂ ਰੱਖਦੇ ਸਿੱਖੀ ਦੀ, ਪਰ ਫਿਰ ਵੀ ਜਿੰਨੀ ਕੁ ਸਮਝ ਸੀਗੀ ਉਹ ਦੁਬਾਰਾ ਵਰਤ ਕੇ ਅਸੀਂ ਇੱਕ ਫਿਲਮ ਬਣਾਈ ਹੈ। ਯੋਧਾ ਇੱਕ ਸਿੰਘ ਦੀ ਕਹਾਣੀ ਹੈ, ਇੱਕ ਖਾਲਸੇ ਦੀ ਕਹਾਣੀ ਹੈ। ਅਸੀਂ ਇਹ ਦੇਖਦੇ ਕਿ ਬੱਚੇ ਜਿਹੜੇ ਨੇ, ਖਾਸ ਤੌਰ 'ਤੇ ਆਪਣੀਆਂ ਸਿੱਖ ਫੈਮਿਲੀਜ਼ ਦੇ ਬੱਚੇ ਨੇ ਵੀ, ਉਹਨਾਂ ਦੇ ਵੀ ਰੋਲ ਮਾਡਲ ਜਿਹੜੇ ਨੇ, ਕ੍ਰਿਸ਼ ਹੁੰਦਾ ਹੈ, ਰਿਤਿਕ ਰੋਸ਼ਨ ਹੋ ਗਿਆ, ਸ਼ਾਹਰੁਖ ਖਾਨ ਹੋ ਗਿਆ, ਆਮਿਰ ਖਾਨ ਹੋ ਗਿਆ, ਇਹੋ ਜਿਹੇ ਬੱਚੇ, ਇਹਨਾਂ ਨੂੰ ਹੀਰੋ ਸਮਝਦੇ ਨੇ। ਉਹਨਾਂ ਦੀ ਨਜ਼ਰ 'ਚ ਲੱਗਦਾ ਹੈ ਕਿ ਹੀਰੋ ਬਸ ਮੋਨੇ ਘੋਨੇ ਅਤੇ ਕਲੀਨ ਸ਼ੇਵ, ਇੱਦਾਂ ਦੇ ਹੀਰੋ ਹੁੰਦੇ ਨੇ। ਕਦੀ ਉਹਨਾਂ ਨੇ ਸਾਬਤ, ਸੂਰਤ, ਪ੍ਰੋਪਰ ਅੰਮ੍ਰਿਤਧਾਰੀ ਸਿੰਘ ਨੂੰ ਹੀਰੋ ਨਹੀਂ ਦੇਖਿਆ ਹੁਣ ਤੱਕ, ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਦਿਖਾਉਣ ਦੀ, ਪਰ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਯੋਧਾ ਫਿਲਮ ਦੇ ਰਾਹੀਂ। ਬਹੁਤ ਸਾਰੇ ਤੁਹਾਡੇ ਵੀਰ ਇੱਥੇ ਬੈਠੇ ਨੇ ਜਿਨ੍ਹਾਂ ਨੇ ਉਹਦਾ ਟ੍ਰੇਲਰ ਦੇਖਿਆ ਹੋਊਗਾ। ਇੱਕ ਬਹੁਤ ਹੀ ਇੱਕ ਆਮ ਜਿਹੜਾ ਨੌਜਵਾਨ ਹੈ, ਕਿਵੇਂ ਉਹ ਸਿੰਘ ਸੱਜਦਾ ਹੈ ਅਤੇ ਕਿਵੇਂ ਉਹ ਯੋਧਾ ਬਣ ਕੇ, ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਦੌਰ ਚੱਲ ਰਿਹਾ ਹੈ, ਜਿਹੜਾ ਉੱਥੇ ਡਰੱਗਸ ਦਾ ਪਸਾਰਾ ਹੈ, ਉੱਥੇ ਪੂਰੇ ਪਾਸੇ ਫੈਲਿਆ ਹੋਇਆ ਰਾਜਨੀਤਿਕ ਲੋਕਾਂ ਦੀ ਸ਼ਹਿਰ ਦੇ ਉੱਤੇ, ਉੱਥੇ ਜਿਹੜੀ ਗੁੰਡਾਗਰਦੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਅੱਜ ਦੇ ਸੰਦਰਭ ਨੂੰ ਲੈ ਕੇ ਇੱਕ ਫਿਲਮ, ਇੱਕ ਕਹਾਣੀ ਬਣਾਈ ਹੈ, ਜਿਹੜੀ 31 ਅਕਤੂਬਰ ਨੂੰ, 31 ਅਕਤੂਬਰ ਤੁਸੀਂ ਜਾਣਦੇ ਹੋ ਯੋਧਿਆਂ ਦਾ ਦਿਨ ਹੈ, 31 ਅਕਤੂਬਰ ਨੂੰ ਅਸੀਂ ਉਹ ਫਿਲਮ ਜਿਹੜੀ ਹੈ ਦੁਨੀਆ ਭਰ ਵਿੱਚ ਰਿਲੀਜ਼ ਕਰ ਰਹੇ ਹਾਂ। ਸਾਨੂੰ ਉਮੀਦ ਹੈ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਇਸ ਵਾਰੀ ਔਕੜਾਂ ਨਹੀਂ ਆਉਣਗੀਆਂ ਅਤੇ ਟਾਈਮ ਸਿਰ ਉਹ ਫਿਲਮ ਪਹੁੰਚੇਗੀ। ਅਸੀਂ ਇਸ ਗੁਰਦੁਆਰਾ ਕਮੇਟੀ ਦੇ ਖਾਸ ਤੌਰ 'ਤੇ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਪਹਿਲੀ ਵਾਰ ਜਦੋਂ ਅਸੀਂ UK ਵਿੱਚ ਆਏ ਸੀ ਅਤੇ ਅਸੀਂ ਇੱਥੇ ਸਪੋਰਟ ਮੰਗਣ ਆਏ ਸੀ ਕਿ ਆਹ ਫਿਲਮ ਅਸੀਂ ਬਣਾਈ ਹੈ, ਉੱਥੇ ਸਾਨੂੰ ਔਕੜਾਂ ਆ ਰਹੀਆਂ, ਤੁਸੀਂ ਕੀ ਸਪੋਰਟ ਕਰਦੇ ਹੋ? ਭਾਈ ਜੋਗਾ ਸਿੰਘ ਜੀ, ਬੈਂਸ ਸਾਹਿਬ ਅਤੇ ਹੋਰ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਸਾਡੀ ਉਦੋਂ ਬਾਂਹ ਫੜੀ ਅਤੇ ਇੱਥੇ ਇਸ ਫਿਲਮ ਦੀ ਸਕਰੀਨਿੰਗ ਹੋਈ। ਸਕਰੀਨਿੰਗ ਤੋਂ ਬਾਅਦ ਸਾਨੂੰ ਇੱਥੇ ਦੇ ਸਿੰਘਾਂ ਨੇ ਜ਼ਿੰਮੇਵਾਰੀ ਲਈ ਕਿ ਅਸੀਂ ਇਸ ਫਿਲਮ ਨੂੰ ਰਿਲੀਜ਼ ਕਰਾਂਗੇ ਪ੍ਰੋਪਰ ਢੰਗ ਨਾਲ, ਤੁਸੀਂ UK ਦੀ ਜਿਹੜੀ ਆ ਟੈਨਸ਼ਨ ਛੱਡ ਦਿਓ ਅਤੇ ਹੋਰ ਬਾਕੀ ਆਪਣੇ ਕੰਮ ਕਰੋ। ਉਹ ਇੱਥੇ ਤੁਸੀਂ ਇੰਨੀ ਵੱਡੀ ਸਕਸੈਸ ਕੀਤੀ ਕਿ ਕੋਈ ਵੀ ਪੰਜਾਬੀ ਫਿਲਮ ਇੰਨੀ ਵੱਡੀ ਸਕਸੈਸਫੁਲ ਨਹੀਂ ਸੀ ਹੋਈ। ਅਸੀਂ ਇੱਥੋਂ ਦੀ ਕਮੇਟੀ ਦਾ ਸਮੂਹ ਸੰਗਤ ਜਿਹੜੀ ਇੱਥੇ ਬੈਠੀ ਹੈ, ਆਪ ਸਭ ਦੇ ਧੰਨਵਾਦੀ ਹਾਂ। ਸਿੱਖ ਰਿਲੀਫ ਜਿਹੜੀ ਕਿ ਇਸ ਵੇਲੇ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ, ਮੈਂ ਸੋਸ਼ਲ ਸਾਈਟਸ ਦੇ ਉੱਪਰ ਦੇਖੀਆਂ ਜਿਸ ਢੰਗ ਨਾਲ ਆਪਣੇ ਨੌਜਵਾਨਾਂ ਨੇ, ਜਿਸ ਢੰਗ ਨਾਲ ਇਸ ਸਿੱਖ ਰਿਲੀਫ ਨੇ ਕੰਮ ਕੀਤਾ, ਉੱਥੇ ਬਹੁਤ ਹੀ ਸ਼ਲਾਘਾਯੋਗ ਹੈ ਜੇ ਇਹੋ ਜਿਹੇ ਆਪਾਂ ਕੰਮ ਕਰਾਂਗੇ ਆਪਣੀ ਕਮਿਊਨਿਟੀ ਅਤੇ ਹੋਰਨਾਂ ਕਮਿਊਨਿਟੀ ਦੇ ਵਿੱਚ। ਦੁਨੀਆ ਭਰ ਦੇ ਵਿੱਚ ਆਪਣੀ ਇੱਕ ਜਿਹੜਾ ਭਾਈ ਘਨੱਈਆ ਜੀ ਨੇ ਅਕਸ ਬਣਾਇਆ ਸੀਗਾ ਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਵੋ, ਉਹ ਵਾਲਾ ਜਿਹੜਾ ਅਕਸ ਹੈ ਆਪਾਂ ਨੂੰ ਦੁਬਾਰਾ ਤੋਂ ਬਣਾਉਣ ਦੀ ਲੋੜ ਹੈ, ਕਿਉਂਕਿ ਬਹੁਤ ਭੰਡੀ ਪ੍ਰਚਾਰ ਹੋਇਆ ਆਪਣੇ ਖਿਲਾਫ, ਆਪਣਾ ਨੂੰ ਇਹ ਲੇਬਲ ਲਾਇਆ ਗਿਆ ਕਿ ਜਰਾਇਮ ਪੇਸ਼ਾ ਕੌਮ ਹੈ। ਸੋ ਆਪਾਂ ਨੂੰ ਇਹੋ ਜਿਹੀਆਂ ਸੇਵਾਵਾਂ, ਇਹੋ ਜਿਹੀਆਂ ਜਿਹੜੇ ਕੰਮ ਕਰ ਰਹੀ ਹੈ ਸਿੱਖ ਰਿਲੀਫ ਕਰਦੇ ਰਹਿਣਾ ਚਾਹੀਦਾ। ਸੋ ਬਹੁਤ ਹੀ ਰਿਣੀ ਹਾਂ, ਇਹ ਜਿਹੜੀ ਯੋਧਾ ਫਿਲਮ ਹੈ ਇਹਨੂੰ ਧਰਮ ਸੇਵਾ ਰੈਕਰਡਸ ਜਿਹੜੀ ਕਿ ਸਿੱਖ ਨੌਜਵਾਨਾਂ ਦੀ ਇੱਕ ਸੰਸਥਾ ਹੈ ਜਿਹੜੀ ਇਹ ਫਿਲਮ ਨੂੰ ਇੱਥੇ UK ਦੇ ਵਿੱਚ ਡਿਸਟ੍ਰੀਬਿਊਟ ਕਰ ਰਹੀ ਹੈ। ਸੋ ਬਹੁਤ ਧੰਨਵਾਦੀ ਹਾਂ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਉਮੀਦ ਕਰਦਾ ਹਾਂ ਕਿ ਜਿਵੇਂ ਤੁਸੀਂ ਸਾਡਾ ਹੱਕ ਨੂੰ ਸਪੋਰਟ ਦਿੱਤੀ ਸੀ, ਇਸੇ ਤਰ੍ਹਾਂ ਦੀ ਸਪੋਰਟ ਹੀ ਤੁਸੀਂ ਇਸ ਫਿਲਮ ਨੂੰ ਦਿਓਗੇ ਯੋਧਾ ਨੂੰ, ਤਾਂ ਕਿ ਸਿੱਖਾਂ ਦੇ ਉੱਪਰ, ਸਿੱਖ ਕਮਿਊਨਿਟੀ ਦੇ ਉੱਪਰ, ਸਿੱਖ ਕਿਰਦਾਰਾਂ ਦੇ ਉੱਪਰ ਫਿਲਮਾਂ ਹੋਰ ਵੀ ਲੋਕ ਬਣਾਉਣ। ਸੋ ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਵੱਲੋਂ ਇਹਨਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਜਦੋਂ ਆਪਣੇ ਅਤੇ ਆਪਣੇ ਜੀਵਨ 'ਤੇ ਕਾਫੀ ਪ੍ਰਭਾਵ ਹੁੰਦਾ ਫਿਲਮਾਂ ਡਰਾਮਿਆਂ ਦਾ, ਜਦੋਂ ਆਪਣੇ ਬੱਚੇ ਦੇਖਦੇ ਆ ਵੀ ਕੋਈ ਵੀ ਕਿੱਸਾਧਾਰੀ ਕਿਰਦਾਰ ਨਹੀਂ ਹੁੰਦਾ, ਤਾਂ ਬੜੀ ਨਮੋਸ਼ੀ ਹੁੰਦੀ ਹੈ। ਹੁਣ ਗੁਰੂ ਘਰ ਵੱਲੋਂ ਇਹ ਟੀਮ ਨੂੰ ਸਨਮਾਨਿਤ ਕੀਤਾ ਜਾਵੇਗਾ। ਸਤਿਗੁਰ ਦੇ ਚਰਨਾਂ 'ਚ ਇਹੀ ਬੇਨਤੀ ਕਿ ਸਤਿਗੁਰੂ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ਣ ਅਤੇ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਣ, ਸਿਰ 'ਤੇ ਬਿਹਰਾ ਭਰੇ ਹੱਥ ਰੱਖਣ, ਸਫਲਤਾ ਬਖਸ਼ਣ। ਅਤੇ ਬੜੀ ਨਮੋਸ਼ੀ ਹੁੰਦੀ ਹੈ ਜਦੋਂ ਅਖਬਾਰਾਂ 'ਚ ਪੜ੍ਹਦੇ ਹਾਂ ਇੱਕ ਗੁਰਸਿੱਖ ਬੱਚੀ ਲਈ ਕਲੀਨ ਸ਼ੇਵਨ ਸਿੱਖ ਵਰ ਦੀ ਲੋੜ ਹੈ। ਭਾਈ ਤਾਰੂ ਸਿੰਘ ਦੇ ਪੁੱਤਰ ਧੀਆਂ ਅੱਜ ਜਦੋਂ ਮੈਰਿਜ ਲਈ ਇਸ਼ਤਿਹਾਰ ਦਿੰਦੇ ਹਨ, ਕਲੀਨ ਸ਼ੇਵਨ ਦਾ ਦਿੰਦੇ ਹਨ, ਉਦੋਂ ਆਪਾਂ ਨੂੰ ਭਾਈ ਤਾਰੂ ਸਿੰਘ ਨੂੰ ਯਾਦ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੇ ਸਿੱਖੀ ਸਿਹਤ ਕਢਵਾਉਣ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ।